अल्लाह जितने बेरिज़्क़ और कर्ज़दार मोमिनीन ने उन्हें इमाम रिजाद खदाने चो रिज़्क़ के कसीर अता फरमा। डॉक्टर साहब के बच्चे बैरून मुल्क ने मेरा मालिक कामयाबी और कामरानी अता फरमा। जितने शिया सुन्नी भाई दूर नज़दीक तो इमाम दे ज़िक्र चाहन और मेरे अल्लाह जितने लोग दुआ दे हथ शाही बैठे ने ना सारे वास्ते दुआ है कि इन्हों बहुत जल्द जवारी करबला नसीब फरमा, जवारी शाम जवारी मशहद हुकुम नसीब फरमा। जिक्र शबीर दोवे मिम्बर बतूल दे लाल दोवे अली अन वली उल्ला पढ़न आला करोड़ हा दुआ करे तो हर अजादार दी नतीजे अली दुआ है कि मेरे अल्लाह मुश्किल दौर है। जिक्र हुसैन दा सदका साढ़े परदे आले हकीकी वारिस वली उल असर हुज्जत दौरान इमामे जमन दा जल जहूर फरमा। इन सारिया दुआवां की कबूलीयत वास्ते एक सलवात बुलंद आवाज़ में मजलस से आज़ादी कबूलीयत और इमाम ज़माना दी आमद और सलामती वास्ते भी बुलंद सलवात पिलाओ। इजाजत है साहिबान दी मैं नौकरी का आगाज कर। أعوذ بالله من الشيطان الرجيم بسم الله الرحمن الرحيم قرآن دی ابتدا تے بلند صلوات السلام على أشرف الأنبياء والمرسلين بلند صلوات نعرہ تکبیر पिछले सरदार नहीं बोल रहे नारे तकबीर नारे रिसालत नारे रिसालत जिन्हां दे इमाम अली ये हाथ चाओ जुरत नाल बोलो नारे हैदरी। रबीउल अव्वल दा महीना ओ महीना जिस महीने च हसनैन दे नाने दा ज़हूर होया, ओ महीना जिस महीने च नबिया दे सुल्तान नबी दी आमद हुई। महीना रबी उल अव्वल होवे तो फिर फजाइल दी इब्तदा सरकार मुहम्मद मुस्तफा दी अजमत तो ना होवे तो इस गल दा जोड़ नहीं बनदा। ए शिया सुन्नी भाई ओ बिस्मिल्लाह जी बोलो हैदरी। शिया सुन्नी भाई मजलस इमाम हुसैन ही तशरीफ फरमाओ, दूर नजदीक दा सफर करके बादशाह दे ज़िक्र च बैठे हो। फजाइल का मकसद यह होंगे बी पढ़ने वाला पढ़ रहे हो तो सुन के चेहरे से हल्की जी मुस्कुराहट आवे तो भी दा दिए। मैं दो सत्रह तो आगाज करदा फिर जूस से बलोचा च गिरदो नवाह दे अज़ादार हो ना दो सत्रह से मैं वंड कर सामा मैं केडा को फजाइल पढ़ना है। दर्जात बुलंद होवे किबला मोहसिन नकवी साहब दे, बड़ी बड़ी शान लिखी भी गई पढ़ी भी गई, जरा लुत्फ लवे आए। अदब दे लोग हो, अदब की धरती है, अदब नाल प्यार कर दे हो तो सत्रह का लुत्फ लवो। इस तो सोहनी वंड मेरे तो हो नहीं सकती। इब्तदाई मजले से मैं तेरा एक लम्हा जाया नहीं किया, मैं फिर आख रहा दर्जात बुलंद होवे किबला मोहसिन नकवी साहब दे। वो फरमा गए कि इतना सा मौजजा भी तेरे हक में नेक है, अभी तेरा हुसैन जमाने में हाथ चला किसी का मोहताज ना हो जरा हाथ फजीलत मोहम्मद वाले मोहम्मद ही बुलंद हो गया। मेहरबानी जी उच्चा बोलो है दरी। बिस्मिल्लाह बिस्मिल्लाह कर सही बिस्मिल्लाह कर
इतना सा इतना सा मौजदा भी तेरे हक में नेक है, अब भी तेरा हुसैन जमाने में सिर नहीं हिलाना, जुबान हिलानी है, अब भी तेरा हुसैन जमाने में। एक रुबाई होर पढ़िए, थोड़ा जा माहौल होर अच्छा हो जाए तो फिर नात पढ़िए। जेड़े बंदे अजे थोड़ी चुप ने उन्होंने भी नाल मिलाइए तो नात पढ़िए। हिट नहीं कर रहा किसे ते, मिंबर हुसैन ते खड़ा, मिंबर हुसैन दा ते लड़ाई वाली जगह ही नहीं, ये तो मुहब्बत वाली जगह है, ये तो करीब करन वाली जगह है। मगर एक शान पढ़ी जाती हो, तुसी भी सुने हो सी, भाई सलाम उस पर कि जिसके घर ना आटा था ना दाना था, सलाम उस पर, बस ये तो अगे नहीं, ये तो अगे वंड है। सलाम उस पर कि जिसके अल्लाह दे मैं कायनात खल की अपने सोने वास्ते, ते शान पढ़ी जा रही है। सलाम उस पर के जिसके घर ना बिस्तर था ना बिछोना था, मैं मिंबर हुसैन ते बावजू खड़ा, मैं चार सत्रा पढ़दा, वंड करो मैं नात पढ़न लगा। खुदा की जात का जिसको हबीब कहते हो, खुदा की जात का जिसको हबीब कहते हो, हशर में जिसको बशर का नसीब कहते हो, अरब की रानी खदीजा कनीज है जिसकी, अजीब बात है उसको गरीब कहते। बोलो हैदरी, तबीयत लगी है जनाब। अख जी से मैं फिर पढ़ देना जी, खुदा की जात का जिसको हबीब कहते हो, हशर में बशर का नसीब, अरब की रानी खदीजा कनीज है जिसकी, अजीब बात है उसको नहीं, बोल लो तो मैं चार सत्रह और पढ़ना, अजीब बात है उसको गरीब। मिंबर हुसैन ते खड़ के आख रहा, मेरा रसूल हमेशा कमाल करता है, जो भी काम करे वो लाजवाल करता है, और मेरे रसूल को शमसो कमर से मत पहचान, क्यों ये छोटे काम तो उनका बिलाल करता है। उच्चा नारा है दरी, मेहरबानी मेहरबानी मेहरबानी, मेरे रसूल को शमसो कमर से मत पहचान, ये छोटे काम तो उनका सिर नहीं हिलाना, मैं पहले आख्या ये छोटे काम तो उनका। 12 रबीउल अव्वल तो लेके 17 रबीउल अव्वल तक शिया सुन्नी भाइयां जश्न ईद मिलादुन नबी मनाया, तो सनातां सुनिया पढ़िया, खुशियां मनाइया गईया। अल्लाह दे महबूब दा जिक्र होवे ते चेहरा सोहना होना चाहिए, चेहरा खिले आना चाहिए, फिर अल्लाह को जो मंगी हो दे महबूब दे सदके वो अल्लाह अता कर दे। एक नात रसूल मकबूल तो फजाइल दा आगाज़ अगर आखो तो मैं पढ़ा ना जनाब, पढ़ पढ़ के दरूदो सलाम अर्श ते, रब सोने नबी नू बने दार उचना रहे दरी, पढ़ पढ़ के दरूदो सलाम अर्श ते, रब सोने नबी नू बने दार, ओ पढ़ पढ़ के दरूदो सलाम अर्श ते, पढ़ पढ़ के रब सोने नबी नू बने दार, आयो रब सुने बने दार, आयो इंज सोहना मोहम्मद सखी बन गया, इंज सोहना मोहम्मद, ओ इंज सोहना मोहम्मद सफिरा, ओ इंज सोहना मोहम्मद सखी बन गया, दाद खुद नू खुदा आप दे दारे। ए हद चले किसे दा मोहताज ना हो,
अच्छा नारा एक मार लो तो जोड़ के मारो, या इली सारे आख्या करो। अच्छा बोले आए खुद नू खुदा आप देंदा रे। जिक्र हसनैन दे नाने दा होवे, उम्मती मुहम्मद मुस्तफा बादशाह दा होवे, ते फिर ना सुन के इंज इंज करदा रवे, इंज हो ही नहीं सकदा। बंदे आख्या कौन है बादशाह मुहम्मद के सजमत दा मालिक है हसनैन दा नाना। मैं मिंबर ते खड़ के सत्रा पढ़दा ते वंड आप कर लवी, पाक सरवर खुदा सोने दा राज़े, इस गल दा असानू बड़ा नाज़े। नहीं नहीं अजय नहीं अजय नहीं। अच्छा बोलो हैदरी। अजय भी सिर हिल रहे, जुबान नहीं हिल रही, अजय भी कुछ चेहरे जिन्हें ते मुस्कुराहट नहीं आई। मैं कोशिश थोड़ी जी होर करके दुआ लेना, जेड़े बंदे साढ़े तो पुछते हैं कौन है बादशाह मुहम्मद, शबीर द मातवी प्या दे, पाक सरवर खुदा सोने इस गल दा असानू बड़ा नाज़े, पाक सरवर हुण मेरे विखिया ओहे साडा नबी जैंदे कदमा उते, ओहे साडा नबी जैंदे कदमा, ओहे नबी जैंदे कदमा उते, खुद अली मुर्तजा सर झुकेंदा। जियो भाई जियो। सारे बोलो अली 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 अली। सारे बोले आए हैदरी। जितने बादशाह दी उम्मती हो सैयदां दा जिक्र कुरान तू घट कोई नहीं। नजम शिरा दी कुरान सर ते रख के कायनात दे हर बंदे नू चैलेंज करके पिया दे, जेड़ा फरमान ने सरवर भुलाई वट सर कमियां दे दर ते झुकाई। खुद अली मुर्तजा सर झुकेंदा रही है, समझ आ रही है जनाब, दाद खुद नू खुद आप देंदा रही है, इन सोना मुहम्मद बनेंदा रही है। ते मैं मिंबर ते पियादा, जेड़ा फरमान सरवर भुलाई
ਆ ਜਿਹੜਾ ਫਰਮਾਨ ਉਹ ਸਾਰੇ ਗੈਰਾਂ ਦੇ ਦਰ ਤੇ ਝੁਕਾਈ ਵਧੇ ਉਹ ਸਰ ਸਰ ਚੋ ਝੁਕਾਈ ਵਧੇ ਉਹ ਨਹੀਂ ਹਲਾਲੀ ਹੁੰਦਾ ਦੁਸ਼ਮਣ ਮੁਰਤਜ਼ਾ ਨਹੀਂ ਨਹੀਂ ਹਲਾਲ ਕਿਉਂ ਦੁਸ਼ਮਣ ਮੁਰਤਜ਼ਾ ਹਰ ਬਸ਼ਰ ਨੂੰ ਮੁਹੰਮਦ ਦਸੈਂਦਾ ਰੇ ਜਿਹੜਾ ਹੈਦਰੀ ਯਾਰ ਜਿਹੜਾ ਅਲਮੇ ਅਬਾਸ ਹੈ ਅਲਮੇ ਅਬਾਸ ਹੈ ਅਲਮੇ ਅਬਾਸ ਹੈ ਇਹ ਮੋਮਿਨ ਵੇਖੇ ਤੇ ਮੋਮਿਨ ਦਾ ਹਾਂ ਠਰਦੇ ਦੋ ਆਪਸ਼ਨ ਨੇ ਤੁਹਾਡੇ ਕੋਲ ਇੱਕ ਤੇ ਬੰਦੇ ਸੋਹਣਾ ਆਖ ਰਹੇ ਨੇ ਜ਼ੁਬਾਨ ਹਿਲਾ ਕੇ ਬਈ ਬੇਸ਼ੱਕ ਤੇ ਜਿਹੜੇ ਜ਼ੁਬਾਨ ਨਹੀਂ ਹਿਲਾ ਰਹੇ ਉਹ ਇੰਨੇ ਹੀ ਤੇ ਕਰਨ ਇੰਨੇ ਨੇ ਹਾਂ ਠਰਦੇ ਤੇ ਮੁਨਕਰ ਦਾ ਹਾਂ ਸੜਦੇ ਉਹਦਾ ਇੱਕ ਇਤਰਾਜ਼ ਵੀ ਉਹ ਸਾਖੇ ਜੀ ਇਹਨਾਂ ਦੀ ਸਮਝ ਨਹੀਂ ਆਉਂਦੀ ਸ਼ੀਆ ਸੁੰਨੀ ਭਾਈਆਂ ਦੀ ਅੱਛਾ ਮੈਂ ਇਸ ਵੇਲੇ ਸੁਨਤ ਭਾਈਆਂ ਨੂੰ ਜਾਣਦਾ ਵਾ ਜਿਹਨਾਂ ਕੋਲ ਮੁੱਦਤ ਤੋਂ ਪੁੱਤਰ ਕੋਈ ਨਾ ਉਹਨਾਂ ਨੂੰ ਅਲਮ ਥੱਲੇ ਬਹਿ ਕੇ ਅੱਲਾ ਕੋਲੋਂ ਮੰਗੇ ਅਤੇ ਸਲਮ ਦੇ ਸਦਕੇ ਅੱਲਾ ਉਹਨਾਂ ਨੂੰ ਪੁੱਤਰ ਦਿੱਤੇ ਨੇ ਉਹ ਫਿਰ ਇਤਰਾਜ਼ ਹੈ ਜੀ ਪਤਾ ਨਹੀਂ ਸਲਮ ਵਾਲੇ ਦੀ ਫਜ਼ੀਲਤ ਕਿਉਂ ਐਡੀ ਬੁਲੰਦ ਹੈ ਉਹ ਯਾਰ ਇਤਨੀ ਸਾਰੀ ਵੀ ਮੁਸ਼ਕਿਲ ਆਵੇ ਅਸੀਂ ਅਲਮ ਨੂੰ ਦੱਸਦੇ ਹਾਂ ਅਸੀਂ ਅਲਮ ਥੱਲੇ ਵਿੱਚ ਮੁਸੱਲਾ ਵਿੱਚ ਆ ਕੇ ਨਮਾਜ਼ ਪੜ੍ਹਦੇ ਹਾਂ ਦੋ ਰਕਤ ਨਮਾਜ਼ ਹਦੀਆ ਪੜ੍ਹ ਕੇ ਅਤੇ ਅੱਲਾ ਨੂੰ ਆਪਣੀ ਮੁਸ਼ਕਿਲ ਦੱਸਦੇ ਹਾਂ ਬਈ ਇਸ ਅਲਮ ਦੇ ਸਦਕੇ ਅੱਲਾ ਸਾਡੀ ਮੁਸ਼ਕਿਲ ਆਸਾਨ ਕਰ ਅਤੇ ਮੁਸ਼ਕਿਲ ਆਸਾਨ ਹੁੰਦੀ ਹੈ ਅਤੇ ਫਿਰ ਵੇਖਣ ਵਾਲੇ ਨੂੰ ਬੜੀ ਤਕਲੀਫ ਹੈ ਉਹਨਾਂ ਆਖਿਆ ਪਤਾ ਨਹੀਂ ਸਲਮ ਵਿੱਚ ਰਾਜ਼ ਕੀ ਹੈ ਪਤਾ ਨਹੀਂ ਸਲਮ ਵਾਲੇ ਦੀ ਫਜ਼ੀਲਤ ਐਡੀ ਬੁਲੰਦ ਕਿਉਂ ਹੈ ਪਤਾ ਨਹੀਂ ਇਹਨਾਂ ਨੂੰ ਅਲਮ ਕੋਲੋਂ ਮਿਲਦਾ ਕਿਵੇਂ ਸਰ ਚਾਹੋ ਤਾਂ ਦੱਸੀਏ ਜੋ ਗਾਜ਼ੀ ਕਿਸ ਨੂੰ ਆਦੇ ਨੇ ਹਰ ਹਲਾਲੀ ਮਾਤਮੀ ਦਾ ਪੀਰ ਗਾਜ਼ੀ ਹੈ ਹਰ ਹਲਾ ਮਾਤਮੀ ਦਾ ਪੀਰ ਗਾਜ਼ੀ ਹੈ ਹੂ ਬਹੂ ਕਰਾਰ ਦੀ ਤਸਵੀਰ ਗਾਜ਼ੀ ਆਏ ਮਾਤਮੀ ਬੋਲੇ ਹੈਦਰੀ ਹੂ ਬਹੂ ਕਰਾਰ ਦੀ ਤਸਵੀਰ ਮੈਨੂੰ ਵੇਖੋ ਨੂਰ ਦੇ ਕੁਰਾਨ ਨੂੰ ਸ਼ਬੀਰ ਆਦੇ ਨੂਰ ਦੇ ਕੁਰਾਨ ਨੂੰ ਸ਼ਬੀਰ ਆਦੇ ਨੂਰ ਦੇ ਕੁਰਾਨ ਨੂੰ ਸ਼ਬੀਰ ਆਦੇ ਹੁਸੈਨ ਦੇ ਕੁਰਾਨ ਦੀ ਤਫਸੀਰ ਗਾਰੀ ਹੁਸਨ ਦੇ ਕੁਰਾਨ ਦੀ ਤਫਸੀਰ ਗਾਰੀ ਦੁਨੀਆ ਹੈਰਾਨ ਹੋ ਗਈ ਤੇ ਪਿਛਲੇ ਵੀ ਹੈਰਾਨ ਹੋ ਗਏ ਅੱਛਾ ਵਾਦੇ ਨਹੀਂ ਹੈਰਾਨ ਕੋਈ ਨਹੀਂ ਹੋਏ ਅਲਮਾਲੇ ਦੇ ਮਾਤਮੀਨ ਹੈਰਾਨ ਹੋਣਾ ਵੀ ਨਹੀਂ ਚਾਹੀਦਾ ਫਜ਼ੀਲਤ ਅੱਬਾਸ ਦੀ ਹੋਵੇ ਤਾਂ ਚੇ ਰੱਖੇ ਲਿਆਉਣਾ ਚਾਹੀਦਾ ਅਤੇ ਹਜ਼ਰਤ ਅੱਬਾਸ ਦੇ ਕਸੀਦੇ 'ਚ ਇੰਜ ਜ਼ਾਕਿਰ ਨੂੰ ਨਹੀਂ ਵੇਖਣਾ ਚਾਹੀਦਾ ਬਈ ਉਹ ਨਗਲੀ ਸਤਰ ਹੀ ਭੁੱਲ ਜਾਵੇ ਉਹਨੂੰ ਇੰਜ ਵੇਖਣਾ ਚਾਹੀਦਾ ਬਈ ਉਸ ਇੱਕ ਸ਼ੇਰ ਪੜ੍ਹਨਾ ਹੋਵੇ ਅਤੇ ਇੱਕ ਹੋਰ ਪੜ੍ਹ ਦੇਵੇ ਖੁਸ਼ ਹੋ ਕੇ ਬਾਬੋ ਬੰਦੇ ਸਵਾਲ ਕਰਦੇ ਹਨ ਉਹਨਾਂ ਕਿ ਸਮਝ ਨਹੀਂ ਆਈ ਇਹ ਸਲਮ ਵਾਲੇ ਦੀ ਫਜ਼ੀਲਤ ਜਿਸ ਬੰਦੇ ਨੂੰ ਪਤਾ ਕਿ ਨਾ ਜਨਾਬੇ ਰਸੂਲੇ ਖੁਦਾ ਦੀ ਦੁਆ ਦਾ ਨਾਂ ਹੈ ਜਨਾਬੇ ਸੈਯਦਾ ਉਹ ਬੰਦਾ ਸਰ ਚਾਵੇ ਤਾਂ ਮੈਂ ਗਾਜ਼ੀ ਦੀ ਫਜ਼ੀਲਤ ਪੜ੍ਹੇ ਉਹਨਾਂ ਕਿ ਕਿਉਂ ਸਲਮ ਵਾਲੇ ਦੀ ਐਡੀ ਫਜ਼ੀਲਤ ਬੁਲਾਉਂਦੇ ਵਜ੍ਹਾ ਕੀ ਹੈ ਵਜ੍ਹਾ ਕੀ ਹੈ ਤਾਂ ਮੈਂ ਪਿਆ ਦਾਂ ਈ ਸਖੀ ਦੇ ਬਾਖ ਤੇ ਜੀਤੇ ਈ ਦੇ ਚੋਲੇ ਖੁਦ ਸੈਯਦਾ ਸੀ ਤੇ ਆਏ ਮਾਤਮੀ ਬੋਲੇ ਦੂਜੇ ਨੂੰ ਛੁੱਟੀ ਏ ਹੱਥ ਉੱਚਾ ਹੈ ਦਰੀ ਮਿਹਰਬਾਨੀ ਜਨਾਬ ਮੌਲਾ ਤੁਹਾਡੇ ਰਿਜ਼ਕ ਵਿੱਚ ਇਜ਼ਾਫਾ ਫਰਮਾਵੇ ਹੂ ਬਹੂ ਕਰਾਰ ਦੀ ਤਸਵੀਰ ਹੁਸਨ ਦੇ ਕੁਰਾਨ ਦੀ ਤਫਸੀਰ ਤੇ ਮੈਂ ਦੱਸਣ ਲੱਗਾ ਜੋ ਅਲਮਾਲੇ ਦਾ ਮਕਾਮ ਏਡਾ ਬੁਲੰਦ ਕਿਉਂ ਏ ਈ ਸਕੀ ਦੇ ਸੱਚ ਤਾਰਸੇ ਤਤਹੀਰ ਗਾਜ਼ੀ ਹੈ ਸੱਚ ਤਤਹੀਰ ਗਾਜ਼ੀ ਹੈ ਸੈਯਦਾ ਦੇ ਖਾਬ ਦੀ ਤਾਬੀਰ ਗਾਜ਼ੀ ਮਿਹਰਬਾਨੀ ਜਰਾ ਫਿਰ ਪੜ੍ਹ ਦਿੰਦੇ ਹਾਂ ਸੈਯਦਾ ਦੇ ਖਾਬ ਦੀ ਤਾਬੀਰ ਗਾਜ਼ੀ ਹੈ
ਹੁਣ ਮੇਰੇ ਨਾਲ ਮਿਲੋ ਜੇ ਸਤਰ ਵਾਸਤੇ ਮੈਂ ਕਸੀਦਾ ਸ਼ੁਰੂ ਕੀਤਾ ਹੈ ਮੈਂ ਹਜ਼ਰਤ ਅਬਾਸ ਤੇ ਦੁਸ਼ਮਣ ਵਾਲੇ ਗੱਲ ਕਰਨ ਲੱਗਾ ਉਸ ਆਖਿਆ ਮੈਂ ਸੱਜੇ ਵੇਖਾਂ ਤੇ ਅਲਮ ਮੈਂ ਖੱਬੇ ਵੇਖਾਂ ਤੇ ਅਲਮ ਮੈਂ ਪਿੱਛੇ ਵੇਖਾਂ ਤੇ ਅਲਮ ਮੈਂ ਸਾਹਮਣੇ ਵੇਖਾਂ ਤੇ ਬੋਲੋ ਬੋਲੋ ਮੈਂ ਸਾਹਮਣੇ ਵੇਖਾਂ ਤੇ ਉਸ ਆਖਿਆ ਮੈਂ ਤੇ ਸਲਮ ਤੋਂ ਚੱਲਦੇ ਆ ਮੁਲਕ ਵੀ ਛੱਡਿਆ ਜਿਸ ਮੁਲਕ ਚ ਗਿਆ ਉੱਥੇ ਵੀ ਉਸ ਆਖਿਆ ਜਿਹਦੇ ਜਾਵਾਂ ਲਮੇ ਜਿਹਦੇ ਵੇਖਾਂ ਲਮੇ ਵਜ੍ਹਾ ਤੇ ਦੱਸੋ ਮੈਂ ਮਿੰਬਰ ਤੇ ਖੜ ਕੇ ਅਬਾਸ ਤੇ ਦੁਸ਼ਮਣ ਨੂੰ ਚੈਲੰਜ ਕਰਕੇ ਪਿਆ ਦਾ ਸਰ ਬੁਲੰਦ ਵੇਖੋ ਸਾਰੇ ਗਾਜ਼ੀ ਦਾ ਅੱਜ ਵੀ ਮੁਨਕਰ ਨੂੰ ਡਰੇ ਗਾਜ਼ੀ ਦਾ ਹੁਣ ਬੋਲੋ ਹੈਦਰ ਮਿਹਰਬਾਨੀ ਜਨਾਬ ਆਖਰੀ ਸੱਤਰ ਹੈਦਰੀ ਭੁੱਲ ਜਾਵੇ ਮੇਰਾ 20 ਮਿੰਟ ਦਾ ਫਜ਼ਾਇਲ ਮੇਰੀ ਸੱਤਰ ਨਾ ਭੁੱਲਿਆ ਹੂ ਬਹੂ ਕਰਾਰ ਦੀ ਤਸਵੀਰ ਹੁਸਨ ਦੇ ਕੁਰਾਨ ਦੀ ਤਫਸੀਰ ਸੈਯਦਾ ਦੇ ਖਾਬ ਦੀ ਤਾਬੀਰ ਇੱਕ ਲਫਜ਼ ਏ ਸ਼ਮਸ਼ੀਰ ਕੀ ਲਫਜ਼ ਏ ਸ਼ਮਸ਼ੀਰ ਦਾ ਮਤਲਬ ਆਉਂਦਾ ਹੈ ਤਲਵਾਰ ਕੀ ਮਤਲਬ ਆਉਂਦਾ ਹੈ ਆ ਮੇਰੇ ਨਾਲ ਮਿਲ ਤਾਂ ਮੈਂ ਗਾਜ਼ੀ ਦੇ ਦੁਸ਼ਮਣ ਨੂੰ ਪਿਆਦਾ ਸਾਰ ਬੁਲੰਦ ਵੇਖੋ ਸ਼ਬੀਰ ਦੀ ਤਾਸੀਰ ਗਾਜ਼ੀ ਹੈ ਲਹਿ ਜਾਏ ਸ਼ਬੀਰ ਦੀ ਤਾਸੀਰ ਗਾਜ਼ੀ ਹੈ ਮੁਨ ਕਰਾਂ ਦੇ ਵਾਸਤੇ ਸ਼ਮਸ਼ੀਰ ਗਾਜ਼ੀ ਆਦਾ ਪਿਆ ਦੋ ਕੁੱਠਿਓ ਕੀ ਆਖੇ ਦੋ ਉੱਠੇ ਹੋਏ ਪੁੱਤਰ ਸ਼ਬੀਰ ਚਾਏ ਵਿੱਚ ਕਰਬਲ ਦੇ ਮੈਦਾਨ ਉਹ ਜਾਂਗਾ ਲਿਆ ਇੱਕ ਹਸਨ ਦਾ ਚਨਹਾ ਸਿਹਰਿਆਂ ਵਾਲਾ ਡੂੰਜਾ ਸੋਹਣਿਆਂ ਦਾ ਸੁਲਤਾਨ ਮਰਹਬਾ ਮਰਹਬਾ ਹੁਕਮ ਕੀਤਾ ਡਾਕਟਰ ਸਾਹਿਬ ਮੈਂ ਪੜ ਰਿਹਾ ਇੱਕ ਹਸਨ ਦਾ ਚਨਹਾਈ ਸਿਹਰਿਆਂ ਵਾਲਾ ਦੂਜਾ ਸੋਹਣਿਆਂ ਦਾ ਸੁਲਤਾਨ ਸੁਣੋ ਵੈਣ ਅਦਬਿਆ ਕਸਮ ਦੀ ਲਾਸ਼ ਕੂਏ ਜ ਚਾਏ ਜਿਵੇਂ ਕਾਰੀ ਚਾਏ ਕੁਰਾਨ ਅਕਬਰ ਨੂੰ ਚੈਂਦਿਆਂ ਢਿੱਲ ਲੱਗ ਗਈ ਪਿਓ ਬੁੱਢੜਾ ਪੁੱਤਰ ਸੈਯਦਾ ਦਾ ਅਕਬਰ ਜਵਾਬ ਨੇ ਉਹ ਭੈਣ ਦਾ ਖਾਤਾ ਗਿਆ ਇਤਨੀ ਹਾਏ ਕਰੋ ਬਈ ਨਾਲ ਅਲੱਗ ਗਵਾਹ ਬਣ ਜਾ ਕਾਸਮ ਦੀ ਲਾਸ਼ ਕੂਏ ਚ ਚਾਏ ਜਿਵੇਂ ਕਾਰੀ ਚਾਏ ਬੋਲੋ ਕੁਰਾਨ ਅਕਬਰ ਨੂੰ ਚੈਂਦਿਆਂ ਢਿੱਲ ਲੱਗ ਗਈ ਪਿਓ ਬੁੱਢੜਾ ਪੁੱਤਰ ਜਵਾਨ ਪਿਛਲੇ ਮਾਈਕ ਬੰਦ ਕਰ ਦਿਓ ਇਹਦਾ ਆਵਾਜ਼ ਥੋੜ੍ਹਾ ਖੋਲ ਦੇ ਸੋ ਬੜਾ ਸੋਹਣਾ ਈ ਹੁਸੈਨ ਅਲੀ ਅਕਬਰ ਮੈਨੂੰ ਹੁਕਮ ਕੀਤਾ ਨੇ ਬਈ ਅਲੀ ਅਕਬਰ ਦੀ ਸ਼ਹਾਦਤ ਪੜ੍ਹੋ ਸ਼ਾਇਦ ਮੈਂ ਸ਼ਹਾਦਤ ਨਾ ਪੜ੍ਹ ਸਕਾਂ ਬਸ ਦੋ ਵੈਣ ਕਰਨੇ ਸੀ ਕਿਉਂਕਿ ਮੁਹਰਮ ਤੋਂ ਇਲਾਵਾ ਮੈਂ ਬੜਾ ਘੱਟ ਪੜ੍ਹਦਾ ਆ ਜਾਓ ਬੜਾ ਘੱਟ ਪੜ੍ਹਦਾ ਅਲੀ ਅਕਬਰ ਦੀ ਸ਼ਹਾਦਤ ਮੈਂ 70 ਪੜ੍ਹੀਏ ਤਾਂ ਤੂੰ ਸਹਾਇ ਨਹੀਂ ਕੀਤੀ ਮੈਂ ਆਖਿਆ ਬਈ ਬੜਾ ਸੋਹਣਾ ਈ ਹੁਸੈਨ ਦਾ ਅਲੀ ਅਕਬਰ ਜੇ ਸਹਾਇ ਨਹੀਂ ਕੀਤੀ ਮਜਲਿਸ ਮੁੱਕ ਜਾਏ ਘਰ ਟੁਰ ਜਾਵੇ ਕੱਲਾ ਬਹਿ ਕੇ ਸੋਚੇ ਉਹ ਕਿੱਡਾ ਸੋਹਣਾ ਉਹ ਸੀ ਜਿਹਨੂੰ 18 ਸਾਲ ਜ਼ੈਨਬ ਬੁਰਕ ਛਾਲਿਆ ਇਤਨੀ ਤਾਹੇ ਕਰ ਬਈ ਨਾਲ ਅਲੱਗ ਗਵਾਹ ਬਣ ਜਾਵੇ ਕਦੀ ਨਾ ਰੋਵੇ ਜਿਹੜੇ ਨੌਕਰਾਂ ਸੀ ਉਹ ਕਿੱਡਾ ਨਫੀਸ ਉਹ ਸੀ ਜਿਹਨੂੰ ਆਲੀਆ 18 ਸਾਲ ਬੁਰਕਿਆਂ 'ਚ ਪਾਲਿਆ ਔਰ ਬਜ਼ੁਰਗਾਂ ਤੋਂ ਸੁਣਿਆ ਬਈ ਅਲੀ ਦੀ ਧੀ ਇੰਜ ਪਾਲਿਆ ਜੋ 18 ਸਾਲ ਅਲੀ ਅਕਬਰ ਦੇ ਬਦਨ ਤੇ ਮੇਰੀ ਸਹਿਣ ਮਿੱਟੀ ਨਹੀਂ ਲੱਗਣ ਦਿੱਤੀ
ਹੁਣ ਮੈਨੂੰ ਹਾਏ ਕਰਕੇ ਤੇ ਫੈਸਲਾ ਕਰਕੇ ਦੱਸ ਬਈ ਜਿਹਨੂੰ 18 ਸਾਲ ਬੀਬੀ ਇੰਜ ਪਾ ਲਿਆ ਜੋ ਅਲੀ ਅਕਬਰ ਦੇ ਬਦਨ ਤੇ ਮਿੱਟੀ ਨਿਸ ਲੱਗਣ ਦਿੱਤੀ ਉਸ ਸ਼ਹਿਜ਼ਾਦੇ ਨੂੰ ਮੁਸਲਮਾਨਾਂ ਕਿਹੜੇ ਰੰਗ ਚ ਲਾਏ ਘੋੜੇ ਦੀ ਅਲੀ ਅਕਬਰ ਦੀ ਸ਼ਹਾਦਤ ਕੋਈ ਸੌਖੀ ਗੱਲ ਨਹੀਂ ਹੈ ਅਲੀ ਅਕਬਰ ਦਾ ਮਜ਼ਮੂਨ ਪੜ੍ਹਨਾ ਕੋਈ ਸੌਖਾ ਨਹੀਂ ਹੈ ਅਲੀ ਅਕਬਰ ਦੀ ਸ਼ਹਾਦਤ ਸੁਣਨੀ ਵੀ ਕੋਈ ਸੌਖੀ ਨਹੀਂ ਕਿਉਂਕਿ ਕਰਬਲਾ ਦੇ ਮੈਦਾਨ ਵਿੱਚ 10 ਮੁਹਰਮ ਹੁਸੈਨ ਇਬਨੇ ਅਲੀ ਦਾ ਸੈਯਦਾਂ ਦਾ ਸਾਰਿਆਂ ਤੋਂ ਵੱਡਾ ਨੁਕਸਾਨ ਆਈ ਅਲੀ ਅਕਬਰ ਇਹ ਤੁਸੀਂ ਹਰ ਕਹੇ ਤੂੰ ਸੁਣਿਆ ਸਹੀ ਮੈਂ ਹੁਣ ਇੱਕ ਸਤਰ ਪੜ੍ਹਨ ਲੱਗਾ ਅਤੇ ਉਹਦੇ 'ਤੇ ਹਾਏ ਕਰਿਆ ਹੈ ਬਸ ਜਿਹਨੂੰ ਅਲੀ ਅਕਬਰ ਏਡਾ ਪਿਆਰਾ ਆਈ ਨਾ ਤਹੱਜਦ ਦੀ ਨਮਾਜ਼ ਪੜ੍ਹ ਕੇ ਸ਼ਬੀਰ ਚੁੰਮਦਾ ਚੁੰਮਦਾ ਰਜਦਾ ਨਹੀਂ ਰਵਾਇਤ 'ਚ ਮਿਲਦਾ ਕੁਰਾਨ ਲਿਆ ਮੈਂ ਸਰ 'ਤੇ ਰੱਖ ਦੇਣਾ ਉਸੇ ਅਲੀ ਅਕਬਰ ਨੂੰ 10 ਮੁਹਰਮ ਹੱਥਾਂ 'ਤੇ ਚਾਹ ਕੇ ਸ਼ਿਮਰ ਦੇ ਖੇਮੇ ਦੇ ਬਾਹਰੋਂ ਆ ਕੇ ਆਦਾ ਜੇ ਮੇਰੀ ਭੈਣ ਦੇ ਬੁਰਕੇ ਦੀ ਜ਼ਮਾਨਤ ਦੇਵੇ ਮੈਂ ਤੈਨੂੰ ਅਕਬਰ ਦਾ ਕਤਲ ਮਾਫ਼ ਕਰ ਲਾਂ ਉਹ ਕਿਹੜਾ ਸ਼ੀਆ ਜਿਹੜਾ ਜੇ ਤੁਹਾਡੀ ਹਾਏ ਨਹੀਂ ਕਰ ਸਕਿਆ ਅਜ਼ਾਦਾਰੋ ਕਰਬਲਾ ਦੇ ਮੈਂ ਨੌਕਰ ਸਹੀ ਮੈਂ ਨੌਕਰ ਸਹੀ ਅਲੀ ਅਕਬਰ ਨੂੰ ਚਾਹ ਕੇ ਸ਼ਿਮਰ ਦੇ ਖੇਮੇ ਦੇ ਬਾਹਰ ਆ ਕੇ ਹੁਸੈਨ ਇਬਨੇ ਅਲੀ ਆਖਿਆ ਜੇ ਆਲੀਆ ਦੇ ਬੁਰਕੇ ਦੀ ਜ਼ਮਾਨਤ ਦੇਵੇ ਮੈਂ ਤੈਨੂੰ ਅਲੀ ਅਕਬਰ ਦਾ ਕਤਲ ਮਾਫ਼ ਕਰੇ ਸੀ ਫਿਰ ਪੁੱਤਰ ਤੋਂ ਵੱਧ ਪਿਆਰੀ ਆ ਇਸ ਵਹਿਣ ਦੀ ਚਾਦਰ ਮੈਂ ਕਰੀਬ ਕਰਾਂ ਜੀ ਮੇਰਾ ਮੌਜੂ ਨਹੀਂ ਹੈ ਮੈਂ ਅਲੀ ਅਕਬਰ ਪੜ੍ਹਨ ਲੱਗਾ ਔਰ ਇੱਕ ਵਹਿਣ ਕਰਨ ਲੱਗਾ ਮੈਦਾਨ ਕਰਬਲਾ 'ਚ ਹੁਸੈਨ ਇਬਨੇ ਅਲੀ ਦੇ ਕਾਤਿਲ ਸਭ ਤੋਂ ਢੇਰ ਅਲੀ ਅਕਬਰ ਮਾਰੇ ਅਗਰ ਪਿੱਛੇ ਮਲਕ ਅਲੀ ਰਜ਼ਾ ਸਾਹਿਬ ਆ ਜਾਵਣ ਚੂੰਕਿ ਅਜ਼ਾਦਾਰਾਂ ਦਾ ਰਸ਼ ਦਿਸ ਨਹੀਂ ਰਹੇ ਤਾਂ ਫਿਰ ਉਹਨਾਂ ਨੂੰ ਬੇਸ਼ੱਕ ਮੈਂਬਰ 'ਤੇ ਭੇਜ ਦੇਵੇ ਆਏ ਉਹ ਆਸਨ 'ਤੇ ਮੈਂ ਵਹਿਣ ਸ਼ੁਰੂ ਕਰਦੇ ਸਾਂ ਮੈਨੂੰ ਵੇਖੋ ਜੀ ਹੁਸੈਨ ਇਬਨੇ ਅਲੀ ਦੇ ਕਾਤਿਲ ਮੈਦਾਨ ਕਰਬਲਾ 10 ਮੁਹਰਮ ਸਭ ਤੋਂ ਜ਼ਿਆਦਾ ਲੈਲਾ ਦੇ ਪੁੱਤਰ ਮਾਰੇ ਕਿਤਾਬ ਲਿਖਦੀ ਹੈ ਬਈ ਜਿਸ ਪਾਸੇ ਅਲੀ ਅਕਬਰ ਦਾ ਘੋੜਾ ਗਿਆ ਉੱਥੇ ਲਾਸ਼ਾਂ ਦੇ ਢੇਰ ਲੱਗ ਗਏ ਜਦੋਂ ਅਲੀ ਅਕਬਰ ਦਾ ਹਮਲਾ ਵੇਖਿਆ ਨਾ 9 ਲੱਖ ਤੇ ਉਹਨਾਂ ਕਿਹਾ ਸੀ ਇੰਜ ਨਹੀਂ ਲੈਣਾ ਇਹ ਗਾਜ਼ੀ ਅਬਾਸ ਦਾ ਸ਼ਾਗਿਰਦ ਇਹਨੂੰ ਧੋਖਾ ਦੇ ਕੇ ਜ਼ੀਨ ਤੋਂ ਲਾਈਏ ਉਹਨਾਂ ਆਖਿਆ ਕਿਵੇਂ ਲਸਾਂ ਉਹ ਸਕਿਆ ਬਈ ਜਿਸ ਰਾਸਤੇ ਤੋਂ ਅਲੀ ਅਕਬਰ ਪਿਓ ਦਾ ਸਲਾਮ ਕਰਨ ਆਉਂਦਾ ਨਾ ਉੱਥੇ ਝਾੜੀਆਂ ਉਹ ਸਕਿਆ ਕੁਝ ਇਸ ਪਾਸੇ ਬਵੋ ਕੁਝ ਇਸ ਪਾਸੇ ਅਲੀ ਅਕਬਰ ਦਾ ਘੋੜਾ ਵੱਲੇ ਕੁਝ ਗੱਲਾਂ ਲਾ ਲਓ ਕੁਝ ਅਲੀ ਅਕਬਰ ਦਾ ਅਲੀ ਅਕਬਰ ਦੇ ਸੀਨੇ 'ਚ ਮਾਰੋ ਬਰਛੀ ਦਾ ਫਲ ਲਓ ਜੀ ਪਹਿਲੀ 17 ਜਿਸ ਬਾਅਦ ਮੈਂ ਵਹਿਣ ਕਰਨਾ ਹੈ ਸੋਹਣਾ ਹਮਲਾ ਕਰਕੇ ਸੈਣ ਦੇ ਪੁੱਤਰ ਘੋੜੇ ਦੀ ਵਾਗ ਵਲਾਈਏ ਕੁਝ ਕਦਮ ਅਕਬਰ ਦੇ ਘੋੜੇ ਚੈਨ ਤੇ ਕਮੀਨਾ ਹੱਸ ਕੇ ਆਦਾ ਅਕਬਰ ਤਿੰਨ ਜੰਗ ਯਾਦ ਹੈ ਜ਼ੈਨਬ ਦੇ ਖੇਮੇ ਨੂੰ ਅੱਗ ਲੱਗ ਗਈ ਉਹ ਜੰਗ ਵਾਲਿਆ ਜਿਹੜਾ ਸ਼ਬੀਰ ਦੇ ਪੁੱਤਰ ਸੁਣਿਆ ਜੋ ਆਲੀਆ ਦੇ ਖੇਮੇ ਨੂੰ ਬਹਾ ਲੱਗ ਗਈ ਹੈ ਅਲੀ ਅਕਬਰ ਘੋੜੇ ਦੀ ਜ਼ੀਨ ਤੇ ਬਹਿ ਕੇ ਖਿਆਮ ਵਾਲੇ ਪਾਸੇ ਮੁੜ ਕੇ ਦਿੱਤਾ ਇੱਕ ਕਮੀਨੇ ਉੱਠ ਕੇ ਬਰਛੀ ਦਾ ਫਲ ਅਲੀ ਅਕਬਰ ਨੂੰ ਮਾਰਿਆ ਤੁਹਾਡੀ ਕਦੀਮ ਦੀ ਅਜ਼ਾਦਾਰੀ ਹੈ ਨਸਲਾਂ 'ਚ ਅਜ਼ਾਦਾਰੀ ਅਕੀਦਤਨ ਖਾਲਸਤਨ ਇੰਜੇ ਕਾਇਮ ਰਵੇ ਤੁਹਾਨੂੰ ਮੈਂ ਕਿਹ ਦੱਸਾਂ ਬਈ ਬਰਛੀ ਕਿਵੇਂ ਆਉਂਦੀ ਹੈ ਪਿਛਲਾ ਹਿੱਸਾ ਫਖਰ ਹੁੰਦਾ ਲੱਕੜੀ ਦਾ ਅਗਲਾ ਹਿੱਸਾ ਬਰਛੀ ਦਾ ਹੁੰਦਾ ਲੋਹੇ ਦਾ ਉਲਮਾ ਲਿਖਦੇ ਨੇ ਬਈ ਜਿਸ ਬਰਛੀ ਮਾਰੀ ਹੈ ਨਾ ਉਸ 'ਤੇ ਅੱਲਾ ਦੀ ਲਾਨਤ ਹੋਵੇ ਮੈਨੂੰ ਵੇਖੋ ਸਾਈਂ ਤੁਹਾਡੀ ਹਾਏ ਨਿਕਲ ਜਾ ਸੀ ਉਸ ਬਰਛੀ ਮਾਰ ਕੇ ਜਿਹੜਾ ਲੱਕੜ ਦਾ ਹਿੱਸਾ ਆਈ ਉਸ ਅਲੀ ਅਕਬਰ ਦੀ ਕੰਢ 'ਚ ਬੰਨ ਛੱਡਿਆ ਸਾਰੀ ਅਸੀਨੇ ਦਾ ਮਾਤਮ ਤੇਰੇ ਮਜ਼ਹਬ ਜਾਏ ਨੌਕਰ ਸਨ ਅਲੀ ਅਕਬਰ ਮੈਂ ਨੌਕਰ ਸਨ ਬਰਛੀ ਲੱਗੀ ਬਰਛੀ ਤਰੁੱਟ ਗਈ ਲਓ ਜੀ ਜਿਹੜੇ ਬਜ਼ੁਰਗ ਹੋ ਨਾ ਸਫੈਦ ਰੀਸ਼ ਮੈਂ ਤੁਹਾਡੇ ਵਾਸਤੇ ਇੱਕ ਸਤਰ ਪੜ੍ਹ ਕੇ ਵਹਿਣ ਕਰਾਂ ਅਲੀ ਅਕਬਰ ਦੀ ਹਾਲਤ ਹੈ ਝੁਕਦਾ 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 ਸ਼ਬੀਰ ਦਾ ਪੁੱਤਰ ਘੋੜੇ ਦੇ ਗੱਲ 'ਚ ਬਾਈ ਪਾਈ ਔਰ ਅਲੀ ਅਕਬਰ ਆਪਣੇ ਘੋੜੇ ਨੂੰ ਆਖਿਆ ਘੋੜਾ ਜਿਤਨਾ ਜਲਦੀ ਹੋ ਸਕਦਾ ਹੈ ਮੈਨ ਖੇਮਿਆਂ ਦੇ ਕਰੀਬ ਪਹੁੰਚਾ ਸ਼ੀਆ ਨਾਕਸਾਂ ਜਿਹੜਾ ਹਾਏ ਨਕਰ ਸੀ ਘੋੜਾ ਦੇ ਕਿਉਂ ਮੌਲਾ ਅਲੀ ਅਕਬਰ ਆਦੇ ਤੂੰ ਨਹੀਂ ਜਾਣਦਾ ਮੇਰਾ ਪਿਓ ਜ਼ਈਫ ਹੈ ਮੈਂ ਜਵਾਨ ਮਰਹਬਾ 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 ਅਲੀ ਅਕਬਰ ਦੇ ਘੋੜੇ ਦੌੜਨਾ ਸ਼ੁਰੂ ਕੀਤਾ ਕੁਝ ਕਦਮਾਂ ਦੇ ਫਾਸਲੇ ਤੇ ਅਲੀ ਅਕਬਰ ਦਾ ਘੋੜਾ ਗਿਆ ਨਿਵਾਸੇ ਰਸੂਲ ਦਾ ਪੁੱਤਰ ਘੋੜੇ ਦੀ ਜ਼ੀਨ ਤੋਂ ਜ਼ਮੀਨ ਤੇ ਆਇਆ ਤੇ ਲਾਂਦੇ ਪਏ ਅਲੀ ਅਕਬਰ ਹੱਕਣ ਲਿੱਤੀ ਹੈ ਬਾਬਾ ਤੁਹਾਡਾ ਪੁੱਤਰ ਜ਼ੀਨ ਤੋਂ ਜ਼ਮੀਨ ਤੇ ਝੜ ਪਿਆ ਇਹ ਹਾਲਤ ਬਜ਼ੁਰਗ ਪੜ੍ਹਦੇ ਆਏ ਬਈ ਸ਼ਬੀਰ ਦੇ ਅਮਾਮੇ ਦੇ ਪੇਜ ਖੁੱਲ੍ਹ ਕੇ ਨਾ ਇਹ ਗੱਲ ਲਿਖਾ ਇਹ ਜਿਹੜੇ ਹੱਥ ਹੈ ਹੁਸੈਨ ਇਬਨੇ ਅਲੀ ਦੇ ਜਿਹੜੀ ਭੈਣ ਹੈ ਉਹਦਾ ਰਿਸ਼ਤਾ ਅੱਲਾ ਭਿਰਾ ਨਾਲ ਇੰਝ ਬਣਾਇਆ ਹੈ ਬਈ ਭੈਣ ਹਰ ਦੁੱਖ ਬਰਦਾਸ਼ਤ ਕਰ ਸਕਦੀ ਹੈ ਮਗਰ ਭਿਰਾ ਨੂੰ ਔਖਾ ਨਹੀਂ ਵੇਖ ਸਕਦੀ
ਜਦੋਂ ਅਲੀ ਦੀ ਧੀਨ ਕਿਸੇ ਦੱਸਿਆ ਬਈ ਸ਼ਬੀਰ ਦੇ ਅਮਾਮੇ ਦੇ ਪੇਚ ਖੁੱਲ ਕੇ ਗੱਲ ਚ ਆ ਗਏ, ਹੁਸੈਨ ਦੇ ਹੱਥ ਕਮਰ ਤੇ ਆਏ, ਮੇਰੀ ਸੈਣ ਕਰਬਲਾ ਦਾ ਮੈਦਾਨ ਖੇਮੇ ਚੋਂ ਨਿਕਲ ਕੇ ਇੰਜ ਖੇਮੇ ਦਾ ਪਰਦਾ ਹਟਾ ਕੇ ਆਦਿਨ ਹੁਸੈਨ ਕਿਆ ਹੋਇਆ, ਜ਼ਮੀਨ ਤੇ ਝੜ ਕੇ ਆਦਾ ਭੈਣ ਮੇਰਾ ਅਕਬਰ ਮੋਇਆ, ਆ ਮੇਰਾ ਬਾਹਰਵਾ ਮੌਲਾ ਅਲੀ ਅਕਬਰ ਦੇ ਮਾਤਮੀ ਦੀ ਹਾਏ ਕਬੂਲ ਫਰਮਾ, ਨੌਕਰਾਂ ਬਾਬਾ ਅੱਲਾ ਤੁਹਾਡਾ ਸਰ ਦਾ ਪੁਰਸਾ ਕਬੂਲ ਫਰਮਾਵੇ। ਫਰਮਾਇਆ ਹੁਸੈਨ ਹੁਣ ਸ਼ਬੀਰ ਆਦਿਨ ਅਕਬਰ ਨੂੰ ਮਿਲਣ ਵੇਨਾ, ਘੰਟਿਆਂ ਦੀ ਗੱਲ ਏ ਮੈਂ ਛੋੜ ਰਿਹਾ, ਸ਼ਬੀਰ ਇਹ ਲੱਖਾਂ ਦੀ ਫੌਜ ਏ, ਫਰਮਾਇਆ ਅਲੀ ਅਕਬਰ ਏ, ਉਹ ਅਲੀ ਅਕਬਰ ਏ ਜਿਹਨੂੰ ਮੈਂ ਚੁੰਮਦਾ ਚੁੰਮਦਾ ਰੱਜਦਾ ਨਾਇਸ, ਅਤੇ ਸ਼ਬੀਰ ਅਲੀ ਅਕਬਰ ਨੂੰ ਮਿਲਣ ਜਾਸੋ, ਹੁਸੈਨ ਆਦਿਨ ਪੁੱਤਰ ਸੜ ਮਾਰੇ ਤਾਂ ਮਿਲਣ ਤਾਂ ਵੈਸਾ, ਸ਼ਬੀਰ ਖੇਮੇ 'ਚੋਂ ਟੁਰਿਆ, ਮੈਂ ਤੇਰੇ 'ਤੇ ਸਵਾਲ ਕਰਦਾ, ਅੱਲਾ ਨਾ ਕਰੇ ਕਿਸੇ ਬੁੱਢੜੇ ਪਿਓ ਦਾ ਜਵਾਨ ਪੁੱਤਰ ਮਰ ਜਾਏ, ਉਸ ਪਿਓ ਦੀ ਹਾਲਤ ਕਦੀ ਵੇਖੀ ਆ? ਜਦੋਂ ਅਲੀ ਅਕਬਰ ਵਾਲੇ ਪਾਸੇ ਟੁਰੇ ਤੇ ਹੁਸੈਨ ਝੜ ਪਿਆ, ਸ਼ਬੀਰ ਫਿਰ ਉੱਠਿਆ, ਫਿਰ ਉੱਠਿਆ, ਫਿਰ ਝੜਿਆ, ਨਾ ਦੇ ਅਲੀ ਪੜ ਕੇ ਹੁਸੈਨ ਔਰ ਆਗਾ ਨਸੀਮ ਅੱਬਾਸ ਦੇ ਦਰਜਾਤ ਬੁਲੰਦੋਵਿਨ, ਉਹ ਫਰਮੈਂਦੇ ਹੁੰਦੇ ਨਾ, ਉਹ ਸ਼ੀਓ 10 ਮੁਹਰਮ ਮੈਦਾਨ ਕਰਬਲਾ ਚ ਅਲੀ ਅਕਬਰ ਦੇ ਲਾਹਣ ਦੇ ਬਾਅਦ ਸ਼ਬੀਰ ਪੁੱਤਰ ਵਾਲੇ ਪਾਸੇ ਇੰਝ ਟੁਰਿਆ ਜਿਵੇਂ 6 ਮਹੀਨੇ ਦਾ ਬੱਚਾ ਆਪਣੇ ਸਹਿਣੇ, ਇਹ ਕਦੀ ਹੁਸੈਨ ਦਾ ਦਾਇਆਂ ਰੁਖਸਾਰ ਜ਼ਮੀਨ 'ਤੇ, ਕਦੀ ਬਾਇਆਂ ਰੁਖਸਾਰ, ਮੈਂ ਇੱਕ ਹਿੱਸਾ ਛੋੜਿਆ ਨਾਰਾਜ਼ ਨੂੰ ਵਿਆਏ, ਸ਼ਬੀਰ ਉੱਥੇ ਆ ਗਿਆ, ਫਿਰ ਪੜਸਾਂ ਬਈ ਹੁਸੈਨ 9 ਲੱਖ 'ਚ ਅਲੀ ਅਕਬਰ ਨੂੰ ਮਿਲਣ ਕਿਵੇਂ ਆਇਆ, ਜਿਹੜੇ ਜ਼ਾਹਿਰ ਹੋ ਤੁਸੀਂ ਤਾਈਦ ਕਰੋ ਬਈ ਖਿਆਮ ਤੋਂ ਅਲੀ ਅਕਬਰ ਦਾ ਮਕਾਮ ਢੇਰ ਸਾਰਾ ਫਾਸਲ ਹੈ, ਸੌਖਾ ਨਹੀਂ ਆਇਆ ਹੁਸੈਨ, ਨਹੀਂ ਆਇਆ ਸੌਖਾ, ਮੈਂ ਦੱਸੇ ਸਾਂ ਜੋ ਕਿਵੇਂ ਆਇਆ, ਹੁਸੈਨ ਉੱਥੇ ਆ ਗਏ ਜਿੱਥੇ ਅਲੀ ਅਕਬਰ ਆਈ, ਇਹ ਹਾਲਤ ਆਈ, ਸ਼ਬੀਰ ਦੇ ਪੁੱਤਰ ਦੀਆਂ ਅੱਖਾਂ ਬੰਨ ਅਤੇ ਹੱਥ ਇੰਜ ਸੀਨੇ 'ਤੇ ਆਏ, ਔਰ ਜਿੱਥੇ ਬਰਛੀ ਆਈ ਉਹ ਹੱਥ ਇੰਜ ਸੀਨੇ 'ਤੇ ਰੱਖਿਆ, ਫਿਰ ਉਹ ਪੁੱਤਰ ਦੇ ਕਰੀਬ ਆ ਗਿਆ, ਮੈਂ ਵਹਿਣ ਕਰਨ ਲੱਗਾ, ਹੁਣ ਮੈਂ ਤੁਹਾਡੇ 'ਤੇ ਸਵਾਲ ਕਰਦਾ, ਜਿਹੜਾ ਹੁਸੈਨ ਅਕਬਰ ਦੇ ਕਰੀਬ ਆਇਆ ਸ਼ਬੀਰ ਦੀ ਹਾਲਤ ਕਿਹੜੀ ਆਈ? ਇੰਜ ਅਲੀ ਅਕਬਰ ਨੂੰ ਖੁਸ਼ਬੂ ਆਈ ਹੈ ਨਾ, ਅਤੇ ਅੱਖਾਂ ਖੋਲੀਆਂ, ਥੋੜ੍ਹਾ ਜਿਹਾ ਆਵਾਜ਼ ਜ਼ਿਆਦਾ ਕਰ ਸੋ ਜੀ, ਵਹਿਣ ਕਰੀਏ, ਅੱਖਾਂ ਖੋਲ੍ਹ ਕੇ ਪਿਓ ਦਾ ਚਿਹਰਾ ਡਿੱਠਾ, ਪਹਿਲਾ ਸਵਾਲ, ਬਾਬਾ ਆ ਗਏ ਹੋ? ਹੁਸੈਨ ਆਦਿਨ ਹਾਂ ਆ ਗਿਆ, ਦੂਜੇ ਸਵਾਲ 'ਤੇ ਤੇਰੀ ਹਾਏ ਨਿਕਲ ਜਾ ਸੀ, ਅਕਬਰ ਆਦੇ ਬਾਬਾ ਤੁਹਾਡੇ ਚਿਹਰੇ 'ਤੇ ਮਿੱਟੀ ਕਿਉਂ ਹੈ? ਨਹੀਂ ਤੁਸੀਂ ਸਮਝੇ ਨਹੀਂ ਸ਼ਾਇਦ, ਬਾਬਾ ਤੁਹਾਡੇ ਚਿਹਰੇ 'ਤੇ ਖਾਕ ਮਿੱਟ, ਸ਼ਬੀਰ ਆਦਿਨ ਕਿਉਂ ਆਦੇ ਬਾਬਾ ਜ਼ੀਨ ਤੋਂ ਮੈਂ ਝੜਿਆ, ਅਤੇ ਬਾਬਾ ਮਿੱਟੀ ਤੁਹਾਡੇ ਚਿਹਰੇ 'ਤੇ ਲੱਗ ਗਈ? ਅੱਲਾ ਦਾ ਅਰਸ਼ ਹਲਿਆ ਜਦੋਂ ਸ਼ਬੀਰ ਅਕਬਰ ਦੇ ਸੀਨੇ 'ਤੇ ਹੱਥ ਰੱਖ ਕੇ ਆਖਿਆ, ਅਕਬਰ ਤੂੰ ਕਿਤਨੀ ਵਾਰ ਝੜੇ? ਆਦੇ ਬਾਬਾ ਮੈਂ ਇੱਕ ਵਾਰ, ਹੁਸੈਨ ਆਦਿਨ ਤੇਰੀ ਜਵਾਨੀ ਦੀ ਕਸਮ ਹੈ, ਮੈਂ ਖੇਮੇ ਤੋਂ ਤੇਰੇ ਆਉਣ ਤੱਕ ਪਤਾ ਨਹੀਂ ਕਿਤਨੀ ਵਾਰ ਜ਼ਮੀਨ 'ਤੇ ਮੂੰਹ ਦੇ ਬਾਹਰ ਝੜਿਆ, ਇੰਜ ਬਾਲ ਹਾਈਸ, ਪਿਓ ਦੇ ਚਿਹਰੇ ਤੋਂ ਕੀਤੀ ਮਿੱਟੀ ਸਾਫ, ਇੱਕ ਹੱਥ ਰੱਖਿਆ ਸੀਨੇ 'ਤੇ, ਇੱਕ ਹੱਥ ਮੱਥੇ 'ਤੇ ਰੱਖ ਕੇ, ਲੈਲਾ ਦਾ ਪੁੱਤਰ ਪਿਆ ਦੇ ਬਾਬਾ ਅਕਬਰ ਦਾ ਛੇਕੜੀ ਸਲਾਮ ਹੋ, ਹੁਸੈਨ ਆਦਿਨ ਤੂੰ ਟੁਰ ਚੱਲਿਆ ਜੀ ਬਾਬਾ, ਸ਼ਬੀਰ ਆਦਿਨ ਤੇਰੇ ਬਾਅਦ ਜ਼ਿੰਦਾ ਤਾਂ ਮੈਂ ਵੀ ਨਹੀਂ ਰਹਿਣਾ, ਅਕਬਰ ਅੱਜ ਉਂਝ ਸਲਾਮ ਕਿਉਂ ਨਾ ਕਰਦਾ ਜਿਵੇਂ ਪਹਿਲੇ ਕਰਦਾ ਮੈਂ, ਬਾਬਾ ਕਿਵੇਂ? ਸ਼ਬੀਰ ਆਦਿਨ ਅੱਗੇ ਮੈਂ ਤੇਰੇ ਕਰੀਬ ਆਵਾਂ ਹੀ ਨਾ, ਐਂਡ ਤੂੰ ਦੋਏ ਹੱਥ, ਅਗਰ ਭਾਈ ਜਾਨ ਆ ਗਏ ਤਾਂ ਭੇਜ ਦਿਓ ਉਹਨਾਂ ਨੂੰ ਮੈਂਬਰ 'ਤੇ, ਮੈਂ ਉਹਨਾਂ ਦੇ ਇੰਤਜ਼ਾਰ 'ਚ ਪੜ ਰਿਹਾ, ਉਹ ਆਸਣ 'ਤੇ ਮੈਂ ਵੈਂਡ ਕਰ ਦੇਸਾਂ, ਐਂਡ ਸ਼ਬੀਰ ਐਂਡ ਹੱਥ ਮੱਥੇ 'ਤੇ ਰੱਖ ਕੇ ਨਾ, ਹੁਸੈਨ ਆਦਿਨ ਅਕਬਰ ਮੈਨੂੰ ਵੇਖੋ ਜੀ, ਅਕਬਰ ਅੱਗਾਂ ਜਦੋਂ ਮੈਂ ਤੇਰੇ ਕਰੀਬ ਆਵਾਂ ਨਾ, ਇਮਾਮ ਹੁਸੈਨ ਦੇ ਜ਼ਾਕਰ ਨੇ ਔਰ ਬੜੇ ਇੱਜ਼ਤ ਵਾਲੇ ਜ਼ਾਕਰ ਨੇ ਔਰ ਬੜੇ ਭਾਈ ਨੇ, ਮੈਂ ਨਹੀਂ ਚਾਹੁੰਦਾ ਬਈ ਮੈਂ ਪੜ੍ਹਦਾ ਰਹਾਂ ਅਤੇ ਉਹ ਖੜ੍ਹੇ ਰਹਿਣ, ਮੈਂ ਇਸੇ ਵਜ੍ਹਾ ਤੋਂ ਖੜਦੇ ਹੀ ਮੁਸਾਹਿਬ 'ਚ ਆਖਿਆ ਬਈ ਮਲਿਕ ਸਾਹਿਬ ਆ ਜਾਵਣ ਤਾਂ ਉਹਨਾਂ ਨੂੰ ਮੈਂਬਰ ਤੱਕ ਭੇਜ ਜਾਵੇ, ਸ਼ਬੀਰ ਆਦਿਨ ਅਕਬਰ ਮੈਂ ਆਵਾਈ ਤਾਂ ਤੂੰ ਦੋਵੇਂ ਹੱਥ ਮੱਥੇ 'ਤੇ ਰੱਖਦਾ ਹੈ, ਪੀਰ ਰਿਆਜ਼ ਸ਼ਾਹ ਰੱਤੋ ਆਲਾ ਦੇ ਦਰਜਾਤ ਬੁਲੰਦ ਹੋਵੇ, ਅਕਬਰ ਆਦੇ ਬਾਬਾ ਹੱਥ ਸੀਨੇ ਤੋਂ ਨਾ ਚਵਾ, ਤੂੰ ਬਰਦਾਸ਼ਤ ਨਾ ਕਰਸੇ, ਸ਼ਬੀਰ ਹੱਥ 'ਤੇ ਹੱਥ ਰੱਖ ਕੇ ਆਦਿਨ ਹੱਥ ਚਾ, ਮੈਂ ਇਬਰਾਹੀਮ ਨਹੀਂ, ਆਓ ਸਾਈਂ ਬਿਸਮਿਲ੍ਲਾ, ਤੁਹਾਡੇ ਇੰਤਜ਼ਾਰ ਹੀ ਪੜਦਾ ਪਿਆ, ਮੈਂ ਇਬਰਾਹੀਮ ਨਹੀਂ ਮੈਂ ਹੁਸੈਨ ਆ, ਅਕਬਰ ਹੱਥ ਹਟਾਇਆ, ਸ਼ਬੀਰ ਵੇਖਿਆ, ਬਸ ਹੁਣ ਵੈਣ ਕਰੀਏ, ਅਕਬਰ ਬਰਛੀ ਲੱਗੀ ਜੀ ਬਾਬਾ, ਕਹਿ ਮਾਰੀ ਬਾਬੋ ਨਾ ਕਮੀਨਿਆ ਮਾਰੀ, ਹੁਸੈਨ ਪੁੱਤਰ ਦੇ ਕੰਨ ਨਾਲ ਮੂੰਹ ਰੱਖ ਕੇ ਪਿਆ ਦੇ, ਅਕਬਰ ਦਰਦ ਹੋਇਆ ਹੀ ਨਹੀਂ ਬਾਬਾ, ਹੁਸੈਨ ਆਦਿਨ ਤੇਰੇ ਰੋਵਣ ਦੀ ਆਵਾਜ਼ ਤਾਂ ਖੇਮੇ ਤੱਕ ਗਈ ਹੈ, ਆਦੇ ਬਾਬਾ ਉਹ ਦਰਦ ਦੀ ਵਜ੍ਹਾ ਤੋਂ ਨਹੀਂ, ਬਾਬਾ ਉਸ ਤਾਨਾ ਮਾਰਿਆ ਜਿਹੜਾ ਤੇਰੇ ਪੁੱਤਰ ਨੂੰ ਮੁਕਾ ਗਿਆ, ਸ਼ੀਆ ਕਿਵੇਂ ਮੰਨਾ ਜਿਹੜਾ ਹਾਏ ਨਾ ਕਰੇ, ਸ਼ਬੀਰ ਆਦਿਨ ਦੱਸ ਸਕਦਾ ਹੈ, ਬਾਬਾ ਮੈਨੂੰ ਬਰਛੀ ਮਾਰ ਕੇ ਮੇਰੇ ਘੋੜੇ ਦੀ ਵਾਗ 'ਚ ਹੱਥ ਪਾ ਕੇ ਹੱਸ ਕੇ ਆਦਾ, ਕਿਉਂ ਉਹ ਮੈਂ ਸੁਣਿਆ ਤੇਰਾ ਪਿਓ ਬੜਾ ਸਾਬਰ ਏ, ਅੱਜ ਤੇਰੇ ਸੀਨੇ 'ਚੋਂ ਕੱਢੇ ਫਲ ਬਰਛੀ ਦਾ, ਫਿਰ ਮੈਂ ਮੰਨਾ, ਅਕਬਰ ਹੁਕਮ ਕਰ, ਬਾਬਾ ਮੈਂ ਵੀ ਤੁਹਾਡਾ ਪੁੱਤਰ ਹਾਂ, ਜਿਵੇਂ ਮਰਜ਼ੀ ਆਵੇ ਫਲ ਛਿੱਕੋ, ਬਸ 1.5 ਜਾਂ 2 ਮਿੰਟ ਬਾਅਦ ਤੇਰਾ ਸਲਾਮ ਕਰ ਰਿਹਾ, ਹੁਸੈਨ ਆਦਿਨ ਅਕਬਰ ਮੈਂ ਬਰਛੀ ਕੱਢਾਂ ਨਾ, ਅਕਬਰ ਤੂੰ ਹਿੱਲਣਾ ਨਹੀਂ,
बाबा तुसी बतूल दे पुत्रो मैं तुहाडे पुत्र होके वादा पिया करां, जिवें मर्जी आवे बरछी कढो बाबा मैं नहीं हिलदा। एक गल का ख्याल तुसी रखिया है, जिन्हें बरछी मारी है वो टिब्बे की ओट नाल वेदे पे। हुसैन आदे अकबर वो कल्ले नहीं, सवा लख नबी आ गए। ए इम्तिहान है अकबर, इजाजत है मैं बरछी कढ़ा? मैंने वेखो जी जे हाय करने वास्ते बैठे हो। अकबर आते बाबा जिम्मे दिल लावी बर छांगा लिया, शबीर ना दे अली पढ़ के खब्बा हाथ अकबर दे सीने ते रखिया, सज्जा हाथ बरछी छपाया, पहला हिलावा दिता, जमीन हल गई, आसमान हल गई, दूजा हिलावा दिता, हूरां दे वाल खुल गए, नबियां दियां पग्गां जान पईआं, तीजा हिलावा दिता अकबर आते बाबा मैं नहीं हलिया, ए जमीन हल गई, सैयदा दे कली नहीं हली, आवे खला दा राशी हलदा। जेड़े जवान हो सारी असीने तमातम दा हाथ रखिया है, सारी असीने तमातम दा हाथ रखिया है। मैं डॉक्टर साहब ना दे तो मैं कदी भी अली अकबर ना पढ़दा, मगर हुण आखे तो मैं हाथ बदी खड़ा, मेरे दो या त्रे मिनट दे वहन सुनो, मैं तेरा सलाम करदा। ओ अदादारों शबीर हिलावे पिया देंदा हा, जेड़ा अजे तोड़ी हाय नहीं कर सकिया, हुसैन आ दिन मैं डिठे दो हाथ ने, जेड़े अकबर दा सीना पे मर दे न, सैयदा दे कौन है, आवाज आए नहीं सुजाता, दादिया नू पोतरे बड़े प्यार, ओ मैं तेरी मां बतूला, मैं बखिया छोड़ के टोरा। इतनी हाय करी भाई लाल लाल गवाह बन जावे, सैयदा दे मां हाथ चाले, मैं जाना मेरा अकबर जाने चाले हाथ जहरा, शबीर हिलावे पिया देंदा। हुण जितने हो मैं तुहाडे नाल गल कर रहा, जेड़े मेरे मातमी भिरा हो, कोशिश करे आए तुहाडा मातम दा हाथ सारी असीले ते आवे, अकबर दी मां लैला दी मने, हर जगह मेरे पुत्र दी शहादत ना पड़ी करो। जाकिर शहादत पढ़दा है, जवान मातम नहीं कर दे, पर दे अंदरू लैला ज़ैनब दा हाथ ना किया दिए, नानू के पता मेरा अकबर के डर। या सैयदा, आखिरी एक मिनट की बकाया मजलिस, मैं पहले आख्या मैं मुकम्मल शहादत नहीं पढ़नी, मैं उस वैन ते आ गया, मैं जदनी वैन पढ़िया, मैं मिंबर हुसैन ते पहले अपनी मौत मंगी, और झांगा लिया, मैं अजी दुआ प्या करदा, मेरे अल्लाह मेरे सामुख जामिण, मैं ली अकबर दी बरछी दा वैन न करा, मैं वादा दा प्या, मेरे अल्लाह मेरे जदनी सामुख नली अकबर दी शहादत इस वैन ते मुकैन, आया ही नहीं जड़ा है न कर सके, शबीर हिलावे देवे आ, पुत्र दसी ना बरछी ना लाव्या, अकबर आ दे बाबा बरछी ना निकल सी, शबीरा दिल कि मैं वेख्या बरछी दियां त्रै कुड़ियां, ओ बाबा त्रैवे मुड़िया ही आएन, कुड़िया मेरिया पसलियां ही फस गई आएन, शबीरा दिन किवें कड़ा दे बाबा, हाथ पिछे कर लाए, दोएं जानू मेरे सीले ते राख, शबीर दोएं जानू अकबर दे सीले ते रखेन, आ दे बाबा हुण अल्लाहु अकबर पढ़ के हिलावा दे, शबीर बरछी कड़िए, कली बरछी नहीं, जवान दा जिगर बाहर आया, इथाई बजुर्ग दिया है, राख जानू पुतार दे सीने ते, शाहत बरछी विच पाया, ओ मैं नाल कलेजा। सर ते मातम दा हाथ रखो, सर दे मातम दा हाथ रखो, मैं मिंबर छुड़ेंदा पिया, कड़ लईए शबीर बरछी, अकबर दियां अखां बंद होईयां, सैयदा दे बोल मैं बुढ़ड़ा हो गया, अकबर अखा नहीं खोलिया, सैयदा दे बोलिया मैं वादा करा, अकबर आदे कहंदे नाल, सैयदा दे मैं बहना नाल वादा कराया, उसले मुंह मदीने आले पासे करके आदे हाय सुगरा, मैन बरछी लग गई, मेरे मिलन दी तांग लहा, सैयदा दे अकबर तू जवान है मैं ज़ईफ, हा बाबा सैयदा दे कुछ तू कर, वैन आखरी ये सलाम कर रहा कुछ मैं करदा, अकबर आदे बाबा गल झुका, शबीर गल झुकाया, अकबर प्यो दे गल च बाही पाइया, शबीर टुरदा है कदम चुमदा नौनवारी, हार बोसे ते आदांदा बेमौसमी, आई आई आया मेरा दाड़ी ला, हालत शबीर दे सीने नाल अकबर दा मुंह है, सैयदा दे अकबर अखा बंद न करो, खैमे नेड़े आ गए, आदे बाबा तेज चोर मेरे साफ पे मुख देन, शबीर कदम तेज जाए न, अकबर दा सर लहन लग पिया, पुत्र दी हालत वेखिए, खैमिया दे पास